ने भी धोखा किया साडे नाल, रसीदां आप अजे तक नहीं दित्तियां हैगियां। फिर जिहड़ी सब तो वड्डी श्री साहिब दी गल है ओह आप लिख रहा मिति 2/1/2022 नूं जो इन्हें इत रख के तख्त श्री हरिमंदर जी पटना साहब लई बेशकीमती हीरे जड़िया सोने की कलगी एक बेशवे कमीत सेर सोने की कृपान पेंट की गई है। गुरविंदर सिंह समरा जी को आनंद सेवक सही प्रूफ हो सकता है कि जिहड़ी सवा सेर की लिख के दे रहा है वह अज जिहड़ी की है कि 5 या 7 ग्राम की श्री साहब रह रही है उस तो निकलिया है। ये श्री साहब कित्थे गई है ये बनाउण वेले ने हेराफेरी की। पिंड मेरा दीने वाला जी वीर सज्जनों सब तो पहला सिख कौम के हिरदे मूंदरे जाते हैं और गुरद्वारों के जिहड़े उच्च पोस्टां के बैठे तख्तां के जथेदार ने वो की कर रहे श्री हरिमंदर साहब तक श्री पटना साहब बिहार के जथेदार रणजीत सिंह गवरे मस्कीन ने कोई 5,72,00,000 की ठगी मारी है, कपड़ेबाजी की है और उस कपड़ेबाजी का जो खुलासा है वो आप जी के सामने कर लगे। मैं एक बड़े छोटे जे परिवार का बच्चा मन का एक ऐसा समा आया कि जायदादों के नाल पैसों के नाल कुछ प्यार नहीं है। मेरी मुस्तैनी जायदाद सी जो कि 13 एकड़ सी पिंड दीने आल तरन तारण जिले के जंडियाला गुरु के नाल करती है। मन कि जमीन की करनी है इस करके सारी जमीन बच्चों की पढ़ाई वास्ते बाबा सेवा सिंह जी कार सेवा खदूर साहब वाले दे दी कि तुसी ये दान कर दिती कि तुसी इत्थे बच्चे पढ़ाओ जां कुछ भी करो जो भी बनाओ उन्होंने कोई जमीन का एक मरला भी अपने को नहीं रखे। इस तो बाद मेरे को एक प्रॉपर्टी सी जिसे सिख बच्चे जड़े ने अज वो बहुत ज़्यादा दूसरी सभ्यता जा रहे हैं और अवसर नहीं पा रहे। एक 11 मंजिला बिल्डिंग जी शुरू हुई है और बनती पई है, हर एक मंजिल एक पातशाह के नाँ के उत्ते है। पहली मंजिल गुरु नानक पातशाह के, दूसरी मंजिल गुरु अंगद देव पातशाह के, तीसरी मंजिल गुरु अमरदास पातशाह नाँ से। इस तरह 10 गुरु पातशाह के नाँ से 10 मंजिल ने, 11वीं मंजिल गुरु ग्रंथ साहब के नाँ के उत्ते है और जो पहली मंजिल है गुरु नानक देव पातशाह के नाँ पर है तो वो जो म्यूजियम होएगा गुरु नानक पातशाह जी कदों कितों केड़ी-केड़ी बाणी उच्चारण की सारी गुरु नानक पातशाह की जो भी गुरबाणी है जो उन्होंने है स्टेटमेंट टोटली सारा कुछ वो दर्ज होगा। फिर दूसरा फ्लोर गुरु अंगद देव पातशाह का है, गुरु अंगद देव पातशाह जी का जन्म कदों होया कितने होया कि होया जिंदगी का की है ये सारा म्यूजियम उस होगा। इस तरह 10 पातशाहियों के नावों पर जिते 10 फ्लोर ने उन्होंने नावों के उत्ते वक्रे म्यूजियम होंगे जिन्हों पातशाह की डिटेल होगी और 11वीं मंजिल से धन धन श्री गुरु ग्रंथ साहब जी मौजूद होंगे। जिन्हें भी सिख कौम के महान योधे महान जरनैल शहीद हुए ने उन्हां सारियां दी ही उत्थे हिस्ट्री होएगी तां जो साडी आने वाली जनरेशन नूं पता लग सके कि सिख कौम दे विच जरनैल किन्ने हुए ने और उसकी फीस की रखी गई है कि जिन्हें भी उत्थे एडमिशन लैण वाले बच्चे ने उन्हों केस दाड़ा रखना लाजमी होगा तो जिहड़ा CBSE का उसका सिलेबस है उस तो अलावा 3 सबजैक्ट रखे गए ने भी इस सिखी धर्म बारे पूरा ज्ञान होना चाहिए, पाठ पूरा ज्ञान होना चाहिए,
दूसरे धर्मां दे बारे च मूल जानकारी होनी चाहिए है ते सिर ते केस दाड़ा होना बड़ा जरूरी है। ए ओदियां शर्तां ने और जिन्नी भी ओदी फीस है ओहदी फ्री है, लेकिन ये शर्तां दे उत्ते कोई ओहदे कोल होर पैसा नहीं लिया जाएगा। इस तों बाद पातशाह ने बख्शिश कीती, रहमत कीती कि दरबार साहिब पहुंचे ते मन दे विच ख्याल आया ते श्री दरबार साहिब अमृतसर विखे 2 किलो सोने का पातशाह दे हार जिहड़ा सी ਉਹ 13-2-2000 ਦੇ ਵਿੱਚ ਜਿਹੜਾ ਹੈਗਾ ਉਹ ਭੇਟ ਕੀਤਾ ਗਿਆ। ਉਸ ਤੋਂ ਬਾਅਦ ਫਿਰ ਜਦੋਂ ਪਟਨਾ ਸਾਹਿਬ ਇੱਕ ਦਿਨ ਗਏ ਕੁਦਰਤੀ, ਉਸ ਵੇਲੇ ਕਰੋਨੇ ਦਾ ਟਾਈਮ ਸੀ, ਪਾਤਸ਼ਾਹ ਦਾ ਸਾਹਮਣੇ ਸੱਜਿਆ ਹੋਇਆ ਸੀ ਦਰਬਾਰ, ਅਤੇ ਮਨ ਦੇ ਵਿੱਚ ਖਿਆਲ ਆਇਆ ਕਿ ਪਾਤਸ਼ਾਹ ਤੇਰੇ ਕਿੰਨੀ ਸੋਹਣੀ ਕਲਗੀ ਸੱਜੀ ਹੋਵੇ, ਤੂੰ ਬੈਠਾ ਹੋਵੇਂ ਅਤੇ ਤੈਨੂੰ ਦੇਖ ਰਿਹਾ ਹੋਵਾਂ। ਇੱਕ ਐਸੀ ਵਿਰਾਗੀ ਸਥਿਤੀ ਬਣੀ ਕਿ ਪਟਨਾ ਸਾਹਿਬ ਤੋਂ ਆਉਂਦਿਆਂ ਹੀ ਲੀਡਰ ਜੂਜ਼ਰ ਜਲੰਧਰ ਵਾਲਾ ਹੈ, ਉਸ ਨੂੰ ਆਉਂਦਿਆਂ ਹੀ ਕਲਗੀ ਬਾਣੀ ਦੇ ਦਿੱਤੀ। ਜਿਹੜੀ ਕਲਗੀ ਬਾਣੀ ਦਿੱਤੀ ਉਹ ਕਲਗੀ ਕਰੀਬ 6-7 ਮਹੀਨੇ ਦੇ ਵਿੱਚ ਤਿਆਰ ਹੋਈ ਔਰ 19-7 ਨੂੰ ਇਹ ਕਲਗੀ ਜੋ ਹੈ ਸ਼੍ਰੀ ਪਟਨਾ ਸਾਹਿਬ ਪਹੁੰਚੀ। ਇਹ ਕਲਗੀ ਦਾ ਇਹ ਬਿੱਲ ਹੈ ਜਿਹੜਾ ਕਿ ਲੀਡਰ ਜੂਜ਼ਰ ਦਾ ਹੈ ਔਰ ਦੱਸ ਰਿਹਾ ਹੈ ਕਿ ਇਹ ਕਿੰਨੇ ਦੀ ਕਲਗੀ ਬਣੀ ਹੈ ਔਰ ਜਿੰਨੇ ਵੀ ਪੈਸੇ ਨੇ ਸਾਰੇ ਵਾਲਟ ਦੇ ਵਿੱਚੋਂ ਔਰ ਖਾਤੇ ਦੇ ਵਿੱਚੋਂ ਟ੍ਰਾਂਸਫਰ ਹੋਏ ਨੇ, ਕੋਈ ਕੈਸ਼ ਨਹੀਂ ਦਿੱਤੇ ਗਏ, ਸਾਰੇ ਦੇ ਸਾਰੇ ਪੈਸੇ ਜਿਹੜੇ ਨੇ ਉਹ ਅਕਾਊਂਟ ਦੇ ਵਿੱਚੋਂ ਟ੍ਰਾਂਸਫਰ ਹੋਏ ਨੇ। ਇਸ ਤੋਂ ਬਾਅਦ ਮਨ ਵਿੱਚ ਇਹ ਆਇਆ ਕਿ ਜੇ ਇੱਥੇ ਹੈ ਤੇ ਹਜ਼ੂਰ ਸਾਹਿਬ ਵੀ ਪਾਤਸ਼ਾਹ ਦੀ ਕਲਗੀ ਚਾਹੀਦੀ ਹੈ। ਫਿਰ ਹਜ਼ੂਰ ਸਾਹਿਬ ਵਾਸਤੇ ਪਾਤਸ਼ਾਹ ਦੀ ਕਲਗੀ ਤਿਆਰ ਕਰਵਾਈ, ਜਿਹੜੀ ਸ਼ਿਵਮ ਜੂਲਰ ਜੋ ਦਿੱਲੀ ਹੈ ਉਹਨੇ ਤਿਆਰ ਕੀਤੀ, ਜੋ 1,73,00,000 ਦੀ ਬਣੀ। ਇਹ 1,29,00,000 ਦੀ ਬਣੀ ਸੀ, ਜਿਹੜੀ ਉੱਥੇ ਗਈ ਹੈ ਉਹ 1,73,00,000 ਰੁਪਏ ਦੀ ਕਲਗੀ ਬਣੀ ਹੈ। ਉਸ ਤੋਂ ਬਾਅਦ ਫਿਰ ਮਨ ਦੇ ਵਿੱਚ ਸੀ ਕਿ ਪਾਤਸ਼ਾਹ ਦੇ ਵਾਸਤੇ ਸ਼ਾਹੀ ਹਾਰ ਚਾਹੀਦਾ ਹੈ ਔਰ ਜੋ ਉੱਥੇ ਪਟਨਾ ਸਾਹਿਬ ਵਿੱਚ ਪਾਤਸ਼ਾਹੀ ਦਾ ਸੁੱਖ ਆਸਣ ਸੀ ਬਹੁਤ ਪੁਰਾਣਾ ਹੋ ਗਿਆ ਸੀ, ਅਤੇ ਪਾਤਸ਼ਾਹ ਦਾ ਸੁੱਖ ਆਸਣ ਵੀ ਨਵੇਂ ਢੰਗ ਨਾਲ ਅਤੇ ਇੱਕ ਐਸਾ ਬਣਾਈਏ ਜਿਸ ਤਰ੍ਹਾਂ ਪਰਮਾਤਮਾ ਚੋਝੀ ਸੀ ਅਤੇ ਉਸੇ ਤਰ੍ਹਾਂ ਦਾ ਹੀ ਬਣੇ। ਇਹਦਾ ਸੁੱਖ ਆਸਣ ਜਿਹੜਾ ਉਹ ਬਣਨਾ ਕਰਤਾਰਪੁਰ ਸ਼ੁਰੂ ਕਰ ਦਿੱਤਾ। ਪਤਾ ਹੀ ਹੈ ਕਿ ਸਾਰਾ ਆਸਣਾ ਸੁੱਖ ਆਸਣਾਂ ਦਾ ਕੰਮ ਜਾਂ ਜਿੰਨਾ ਵੀ ਹੈਗਾ ਸਾਰਾ ਕਰਤਾਰਪੁਰ ਦੇ ਵਿੱਚ ਹੀ ਹੁੰਦਾ ਔਰ ਨਾਲ ਹੀ 2 ਹਾਰ ਬਣਨੇ ਸ਼ੁਰੂ ਕਰਵਾਉਣੇ ਦੇ ਅਤੇ ਸ਼ਾਹੀ ਹਾਰ ਜੋ ਸ਼ਿਵਮ ਜੂਦਰ ਚੰਡੀ ਦਿੱਲੀ ਨੇ ਬਣਾਏ ਨੇ। ਆਹ ਸਮਾਂ ਦੇ ਬਿੱਲ ਮੇਰੇ ਕੋਲ ਨੇ, ਇੱਕ ਐਰੀਜਨਲ ਬਿੱਲ ਨੇ 56,00,000 ਦਾ ਹੈ ਅਤੇ 1,57,00,000 ਕੁਛ ਦਾ ਹੈ। ਬਣਾਉਣ ਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਫਰਕ ਪੈਂਦਾ ਉਹ ਹੈ ਔਰ ਇਹ ਸਾਰੀਆਂ ਪੇਮੈਂਟਾਂ ਬੈਂਕ ਦੇ ਰਾਹੀਂ ਹੋਈਆਂ ਨੇ, ਕੋਈ ਵੀ ਪੇਮੈਂਟ ਕੈਸ਼ ਉਹਨੂੰ ਨਹੀਂ ਜਾਂਦੀ। ਫਿਰ ਇਕੱਲਾ ਇੱਥੋਂ ਤੱਕ ਹੀ ਨਹੀਂ, ਜਿੰਨਾ ਵੀ ਸਮਾਨ ਜਾਂਦਾ ਰਿਹਾ ਵਾ ਹਰ ਸਮਾਨ ਦਾ ਮੈਂ ਬਕਾਇਦਾ ਇਕੱਲਾ ਇਕੱਲਾ ਬੈਂਕ ਤੋਂ ਔਰ ਲੈਬੋਰਟਰੀ ਤੋਂ ਟੈਸਟ ਕਰਵਾਉਂਦਾ ਰਿਹਾ ਕਿ ਇਹਦੇ ਵਿੱਚ ਨਗ ਕਿਹੜੇ ਲੱਗੇ ਨੇ, ਸੋਨਾ ਕਿੰਨਾ ਹੈ, ਇਕੱਲੀ ਇਕੱਲੀ ਚੀਜ਼ ਵੀ ਕਿਤੇ ਕੋਈ ਗੁਰੂ ਘਰ ਚੀਜ਼ ਜਾਣੀ ਹੈ ਕੋਈ ਮਿਸਟੇਕ ਨਾ ਹੋ ਜਾਵੇ, ਕਿਸੇ ਤਰ੍ਹਾਂ ਦੀ ਕੋਈ ਚੀਜ਼ ਰਹਿ ਨਾ ਜਾਵੇ। ਹੁਣ ਅਸੀਂ 2 ਤਰੀਕ ਨੂੰ 2-1 ਨੂੰ ਪਾਤਸ਼ਾਹ ਦਾ ਤਖ਼ਤ ਇਸ਼ਨਾਨ ਸੀ ਪਟਨਾ ਸਾਹਿਬ। ਪਟਨਾ ਸਾਹਿਬ ਉਸ ਦਿਨ ਅਸੀਂ ਪਾਤਸ਼ਾਹ ਜੀ ਦੇ ਜਿਹੜਾ ਸੁੱਖ ਆਸਣ ਲੱਕੜ ਦਾ ਬਣਿਆ ਹੋਇਆ ਸੀ ਉਹ ਲੈ ਕੇ ਗਏ। ਪਾਤਸ਼ਾਹ ਜੀ ਦੇ ਵਾਸਤੇ ਜੋ ਸ਼ਾਹੀ ਹਾਰ ਬਣਿਆ ਸੀ ਉਹ ਲੈ ਕੇ ਪਹੁੰਚੇ। ਇਸ ਤੋਂ ਪਹਿਲਾਂ ਸਿੰਘ ਸਾਹਿਬ ਨੇ ਮੈਨੂੰ ਇਹ ਕਿਹਾ ਸੀ ਕਿ ਪਾਤਸ਼ਾਹ ਜੀ ਵਾਸਤੇ ਇੱਕ ਸੁੰਦਰ ਜਿਹੜੀ ਹੈ ਉਹ ਸ੍ਰੀ ਸਾਹਿਬ ਚਾਹੀਦੀ ਹੈ। ਮੈਂ ਕਿਹਾ ਜੀ ਸੁਨਿਆਰਿਆਂ ਬਾਰੇ ਤਾਂ ਮੈਨੂੰ ਜਾਣਕਾਰੀ ਹੈ ਤਾਂ ਚੀਜ਼ ਬਣ ਸਕਦੀ ਹੈ, ਲੇਕਿਨ ਸ੍ਰੀ ਸਾਹਿਬ ਕਿਵੇਂ ਬਣਨੀ ਹੈ ਇਹ ਸੁਨਿਆਰਾ ਕਹਿੰਦਾ ਮੇਰੇ ਬਸ ਦੀ ਨਹੀਂ, ਮੈਂ ਨਹੀਂ ਬਣਾ ਸਕਦਾ। ਇਸ ਨੇ ਕਿਹਾ ਸ੍ਰੀ ਸਾਹਿਬ ਮੈਂ ਆਪੇ ਬਣਵਾ ਲੈਂਦਾ, ਜੋ ਵੀ ਉਸਦੀ ਸੇਵਾ ਹੋਏਗੀ ਉਹ ਲੈ ਲਵਾਂਗਾ। ਜਿਹੜਾ ਹਾਰ ਸੀਗਾ ਉਹ ਸ਼ਿਵਮ ਜੂਜ਼ਰ ਨੂੰ ਦੇ ਦਿੱਤਾ ਗਿਆ ਅਤੇ ਜਿਹੜਾ ਸੁੱਖ ਆਸਣ ਸੀ ਕਰਤਾਰਪੁਰ ਬਣਨਾ ਸ਼ੁਰੂ ਹੋ ਗਿਆ। ਜਿਹੜੀ ਸ੍ਰੀ ਸਾਹਿਬ ਸੀਗੀ ਉਹ ਸਿੰਘ ਸਾਹਿਬ ਨੇ ਆਪ ਬਣਵਾਈ, ਕਿੱਥੋਂ ਬਣਾਈ
जिहड़ी श्री साहिब सी ओह पूरी कैद कीती हुई सिंह साहिब जी दे कमरे विच पई सी। बाकी सारा समान उतारिया सिंह साहिब जी रखिया कि तुसी अंदर लैके इस टाइम दे उत्ते पहुंच जाना। पहुंच गए जिहड़ा सुख हासिल सी पातशाह दा पिछे जो गर्भ स्थान है उस थां ते फिट कीता गया। जिहड़ा हार सी ओह पातशाह जी दे पहनाया गया और जिहड़ी श्री साहिब सी रखी गई पातशाह दी सजाई गई। और उस तो बाद 3 तरीक नूं पूरी गुरुद्वारा प्रबंधक कमेटी दी मैं सी जिहदे विच अवतार सिंह हित सीगे, चरणजीत सिंह सैकटरी सी, सोही साहब सी, बाकी सारे मैंबर ते रणजीत सिंह गौर मस्कीन जो ने जिन्हां गौरे मस्कीन कह दिंदे ने रणजीत सिंह गौरे मस्कीन ਇਹ ਸਾਰੇ ਹਾਜ਼ਰ ਸਨ। ਇਹਨਾਂ ਨੇ ਕਿਹਾ ਪਾਤਸ਼ਾਹ ਦਾ ਜੋ ਪੀੜਾ ਸਾਹਿਬ ਹੈ ਜਿਸ ਦੇ ਉੱਤੇ ਪ੍ਰਕਾਸ਼ ਕੀਤਾ ਜਾਂਦਾ ਹੈ ਉਹ ਪੀੜਾ ਸਾਹਿਬ ਦੀ ਅਵਸਥਾ ਕੋਈ ਬਹੁਤ ਵਧੀਆ ਨਹੀਂ ਰਹੀ। ਇਹ ਪੀੜਾ ਸਾਹਿਬ ਨੂੰ ਸ਼ਿੰਗਾਰ ਕੇ ਦੁਨੀਆਂ ਦੇ ਦਰਸ਼ਨਾਂ ਵਾਸਤੇ ਰੱਖਿਆ ਜਾਏਗਾ, ਇੱਕ ਨਵਾਂ ਪੀੜਾ ਸਾਹਿਬ ਸਾਨੂੰ ਬਣਵਾ ਕੇ ਦਿਓ। ਮੈਂ ਕਿਹਾ ਜੀ ਠੀਕ ਹੈ, ਪੀੜਾ ਸਾਹਿਬ ਜੋ ਹੈ ਤੁਹਾਨੂੰ ਬਣਵਾ ਦਿੰਦੇ ਹਾਂ, ਪਰ ਮੈਨੂੰ ਪਤਾ ਨਹੀਂ ਪੀੜਾ ਸਾਹਿਬ ਦਾ ਸਾਈਜ਼ ਕੀ ਹੁੰਦਾ ਹੈ, ਕਿਸ ਤਰ੍ਹਾਂ ਹੁੰਦਾ ਹੈ। ਇਹ ਕਹਿੰਦੇ ਜਿਸਦੇ ਕੋਲੋਂ ਮੈਂ ਪਹਿਲਾਂ ਸ੍ਰੀ ਸਾਹਿਬ ਬਣਵਾਈ ਸੀ ਉਸੇ ਦੇ ਕੋਲੋਂ ਹੀ ਮੈਂ ਇਹ ਜਿਹੜੀ ਹੈ ਪੀੜਾ ਸਾਹਿਬ ਬਣਵਾ ਦੇਣਾ। ਦੂਸਰਾ ਮੈਂ ਇਹ ਵੀ ਗੱਲ ਕਲੀਅਰ ਕਰਦੇ ਹਾਂ ਕਿ ਜਦੋਂ ਸ੍ਰੀ ਸਾਹਿਬ ਉੱਥੇ ਪਹੁੰਚੇ ਅਸੀਂ ਸ੍ਰੀ ਸਾਹਿਬ ਦਿੱਤੀ ਹੈ ਅਤੇ ਸਿੰਘ ਸਾਹਿਬ ਨੇ ਸਾਨੂੰ ਦੱਸਿਆ ਕਿ ਇਹ 1.25 ਸੇਰ ਸੋਨੇ ਦੀ ਬਣੀ ਹੈ, 1.25 ਸੇਰ ਸੋਨਾ ਇਹਦੇ ਉੱਤੇ ਲੱਗਿਆ ਹੋਇਆ ਔਰ ਇਸ ਦੇ ਉੱਤੇ ਕੀਮਤ ਜਿਹੜੀ ਆਈ ਹੈ ਉਹ 70 ਲੱਖ ਰੁਪਈਏ ਆਈ ਹੈ। ਔਰ ਉਹ 70 ਲੱਖ ਰੁਪਈਆ ਜੋ ਉਹਦੀ ਕੀਮਤ ਆਈ ਸੀ ਸ੍ਰੀ ਸਾਹਿਬ ਉੱਤੇ ਉਹ ਸਿੰਘ ਸਾਹਿਬ ਨੇ ਵਸੂਲ ਕੀਤੀ ਹੈ ਮੇਰੇ ਕੋਲ। ਫਿਰ 2 ਤਰੀਕ ਨੂੰ ਜਿਸ ਦਿਨ ਸਨਮਾਨਿਤ ਕੀਤਾ ਗਿਆ ਉਸ ਦਿਨ ਸਿੰਘ ਸਾਹਿਬ ਨੇ ਬਕਾਇਦਾ ਅਨੰਤ ਸੇਵਕ ਦਾ ਸਨਮਾਨ ਦਿੱਤਾ, ਉਹ ਸਾਰੀਆਂ ਵੀਡੀਓ ਰਿਕਾਰਡਿੰਗਾਂ ਮੇਰੇ ਕੋਲ ਨੇ, ਉਹ ਸਨਮਾਨ ਮੇਰੇ ਕੋਲ ਨੇ, ਉਹ ਸਾਰੀਆਂ ਮੈਂ ਤੁਹਾਨੂੰ ਹੁਣੇ ਵੀਡੀਓ ਸੈਂਡ ਕਰ ਦਿੰਦਾ ਜਿਹਦੇ ਵਿੱਚ ਆਪ ਸਾਰਾ ਕੁਝ ਬੋਲ ਰਹੇ ਨੇ, ਆਪ ਸਾਰਾ ਕੁਝ ਸੁਣਾ ਰਹੇ ਹੈਗੇ ਨੇ। ਉਹਦੇ ਵਿੱਚ ਇਹ ਦੱਸ ਰਹੇ ਨੇ ਵੀ ਆਹ ਆਹ ਚੀਜ਼ਾਂ ਆਈਆਂ ਨੇ, ਸਾਰੀਆਂ ਚੀਜ਼ਾਂ ਦੇ ਨਾਂ ਲੈ ਕੇ ਬਕਾਇਦਾ ਦੱਸ ਰਹੇ ਨੇ ਕਿ 1.25 ਸੇਰ ਸ੍ਰੀ ਸਾਹਿਬ ਸੋਨੇ ਦੀ ਭੇਟ ਹੋਈ ਹੈ। ਇਸ ਤੋਂ ਬਾਅਦ ਫਿਰ 3 ਤਰੀਕ ਦੀ ਮੀਟਿੰਗ ਦੀ ਗੱਲ ਚੱਲਦੀ ਹੈ ਅਤੇ ਉੱਥੇ ਪੀੜਾ ਸਾਹਿਬ ਦੀ ਗੱਲ ਹੋਈ ਅਤੇ ਮੈਨੂੰ ਕਹਿੰਦੇ ਕਿ ਪੀੜਾ ਸਾਹਿਬ ਦੀ ਸੇਵਾ ਜੋ ਹੈ ਉਹ ਆਪ ਜੀ ਨੂੰ ਦੇਣੀ ਹੈ। ਮੈਂ 7 ਬਚਨ ਕਿਹਾ, ਇਹਨਾਂ ਕਿਹਾ ਮੈਂ ਪੀੜਾ ਸਾਹਿਬ ਬਣਾ ਲੈਣਾ। ਵਿਸਾਖੀ ਦਾ ਦਿਹਾੜਾ ਆ, ਵਿਸਾਖੀ ਦੇ ਦਿਹਾੜੇ 'ਤੇ ਅਸੀਂ ਹਜ਼ੂਰ ਸਾਹਿਬ ਸੀ ਅਤੇ ਹਜ਼ੂਰ ਸਾਹਿਬ ਤੋਂ ਸਿੱਧੇ ਪਟਨਾ ਸਾਹਿਬ ਪਹੁੰਚੇ। ਵਿਸਾਖੀ ਤੋਂ 1 ਦਿਨ ਪਹਿਲਾਂ 2 ਦਿਨ ਇਸ ਅਸੀਂ ਪਹੁੰਚੇ ਹਾਂ, ਨਾਲ ਮੇਰੇ ਕੋਲ 22-23 ਹੋਰ ਸੰਗਤ ਦੇ ਆਦਮੀ ਸੀਗੇ, ਆ ਸਾਰੇ ਹੀ ਸਿੰਘ ਜਿਹੜੇ ਨਾਲ ਬੈਠੇ ਸਾਰੇ ਨਾਲ ਸੀਗੇ। ਇਹਦੇ ਜੋ ਕੁਆਟਰ ਹੈ ਜਿੱਥੇ ਰਹਿੰਦਾ ਉੱਥੇ ਹੀ ਪੈਰ ਕੀਤਾ ਹੋਇਆ ਪੀੜਾ ਸਾਹਿਬ ਪਿਆ ਸੀ ਔਰ ਇਹ ਸਾਰੇ ਹਾਜ਼ਰ ਨੇ। ਸਾਰਿਆਂ ਦੇ ਸਾਹਮਣੇ ਇਸਨੇ ਕਿਹਾ ਕਿ 5 ਕਿਲੋ ਸੋਨਾ ਪੀੜਾ ਸਾਹਿਬ 'ਤੇ ਲੱਗਾ ਹੈ ਔਰ 4 ਕਿਲੋ ਚਾਂਦੀ ਇਸ ਉੱਤੇ ਲੱਗੀ ਹੋਈ ਹੈ। ਠੀਕ ਹੈ ਜੀ, 7 ਬਚਨ ਪੈਕਿੰਗ ਸੀ, ਪੈਕਿੰਗ ਵੀ ਨਹੀਂ ਖੋਲੀ। ਉਸੇ ਤਰ੍ਹਾਂ ਪ੍ਰਵਾਜ ਨੇ ਕਿਹਾ 7:30 ਵਜੇ ਲੈ ਕੇ ਤੁਸੀਂ ਦਰਬਾਰ ਸਾਹਿਬ ਪਹੁੰਚ ਜਾਣਾ ਹੈ। ਇਹਦੇ ਕਹੇ ਮੁਤਾਬਕ ਅਸੀਂ 7:30 ਵਜੇ ਦਰਬਾਰ ਸਾਹਿਬ ਲੈ ਕੇ ਪਹੁੰਚ ਗਏ। ਆਹ ਲਾਈਵ ਰਿਕਾਰਡਿੰਗਾਂ ਮੈਂ ਤੁਹਾਨੂੰ ਦਿੰਦਾ, ਉਹ ਸੁਣ ਲਿਓ ਸਾਰੀਆਂ ਵੀ ਇਹ ਕੀ ਬੋਲ ਰਿਹਾ ਹੈਗਾ। ਔਰ ਸਾਰਾ ਕੁਛ ਹੋ ਗਿਆ। ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਕਿ ਤੁਸੀਂ ਇਹ ਕਹਿੰਦੇ ਹੋ 5 ਕਿਲੋ ਸੋਨਾ ਹੈ, 4 ਕਿਲੋ ਚਾਂਦੀ ਹੈ, ਲੇਬਰ ਆਈ ਹੈ। ਮੈਂ ਅਜੇ ਤੱਕ ਜਿੰਨੀਆਂ ਵੀ ਚੀਜ਼ਾਂ ਚਾਹੇ ਉਹ 20 ਕਰੋੜ ਦੀਆਂ ਹੋਈਆਂ ਨੇ ਚਾਹੇ 22 ਕਰੋੜ ਦੀਆਂ ਬਣੀਆਂ ਨੇ ਉਹ ਸਾਰੀਆਂ ਦੀ ਹੀ ਰਸੀਦਾਂ ਬਿੱਲ ਲਏ ਨੇ, ਵਾਈਟ ਵਿੱਚ ਪੈਸੇ ਦਿੱਤੇ ਨੇ ਅਤੇ ਮੈਨੂੰ ਰਸੀਦਾਂ ਅਜੇ ਤੱਕ ਕਿਸੇ ਚੀਜ਼ ਦੀਆਂ ਨਹੀਂ ਮਿਲੀਆਂ। ਕਿਆ ਨਾ ਕੋਈ ਕਲਗੀ ਦੀ ਮਿਲੀ ਹੈ, ਨਾ ਕੋਈ ਹਾਰ ਦੀ ਮਿਲੀ ਹੈ, ਨਾ ਕਿਸੇ ਵੀ ਚੀਜ਼ ਦੀ ਕੋਈ ਰਸੀਦ ਮੈਨੂੰ ਨਹੀਂ ਮਿਲੀ। ਅਤੇ ਦੂਸਰਾ ਮੈਨੂੰ ਬਿੱਲ ਦਿੱਤੇ ਜਾਣ, ਜਿੰਨੇ ਤੁਸੀਂ ਮੈਨੂੰ ਬਿੱਲ ਦੇ ਦਿੰਦੇ ਹੋ ਕਿ ਸੋ ਪੀੜਾ ਸਾਹਿਬ ਦੇ ਉੱਤੇ ਇੰਨਾ ਸੋਨਾ ਲੱਗਾ, 5 ਕਿਲੋ ਲੱਗਾ,
6 किलो लगा है, जिन्ना भी लगा, जिन्नी चांदी लगे मैं उसे वेले पैसे दे दियांगा। ये आजकल आजकल दे करते हैं, लमकाउंदे हैं काफी दिन लटक गए। मेरा भी शक इस दे बढ़ गया भी कुछ ना कुछ गड़बड़ है। जे सुनियारे को बनाई है ते सुनियारे नु जदो जीएसटी देन लई सारा कुछ देन लई तैयार हां तो उसरो पक्का बिल बनाने विच इतराज की है। मैं पटना से पहुंचिया कुछ तक दे अंदर सहयोगी साथी सन, उन्होंने दसिया भी आ गल है, कुछ होर सज्जनों दसिया भी ये गल है, मैनू ये रसीदा नहीं दे रहा, मैनू ये बिल नहीं दे रहा, तो यदी इनकुआरी कराई जाए। उन्होंने अपने तौर पर इनकुआरी का रौला पाया जी, इनकुआरी होनी चाहिए है भी कि चीज़ किनी किनी है। इनकुआरी वास्ते कमेटी बनी, कमेटी के जी कलगी सी वो जिन्ने दी सी जो बिल सी उसके मुताबिक बिल्कुल सही पाई गई, जो हार सी जो बिल सी उसके मुताबिक बिल्कुल सही पाई गई। जदों श्री साहब की वारी आई तो श्री साहब जिहड़ी ये कहिंदा कि सवा सेल दी है वो श्री साहब उत्ते केवल 5 तो 10 ग्राम सोना उत्ते लगा, केवल कल पॉलिश की हुई सी। जिहड़ा पीड़ा साहब कहिंदा सी कि 5 किलो ते इहदे उत्ते सोना है ते बाकी जिहड़ी चांदी लगी हुई है उहदे उत्ते केवल 50 तो 60 ग्राम जिहड़ा हैगा वह सोना लगा निकले। हुण मेरे कोलों पैसे तो इन्ने श्री साहब तो भी लै रहे ने ते दूसरे भी लैण की कोशिश करता सी, पर मैं विचों ये रबड़ पाया कि मैनू ये चाहिए है कि बिल चाहिए ने, मैं वाइट के विचों पैसे देने ने, बैंक के विचों पैसे देने ने, पर यह सारा कुछ पैसे लै पाउंदा जां कामयाब हुंदा उस तो पहले सारा खुलासा हो गया। जदों खुलासा हो गया तो इस तो अलावा भी मैं जानकारी दे दिया कि इस आदमी नूं एक सिंह साहब होण दे सत्कार वजों कि साढ़े सिंह साहब ने मन दे विच सत्कार है कि बहुत वड्डी उच्ची पदवी है ते सानूं सत्कार करना चाहीदा। जिस लोई दे विच सोने दीआं तारां सन जिस दिन मेरे कोल घर आए ने स्वागत ते, और इस तों अलावा एक घड़ी सी जिस घड़ी दे उपर 265 हीरे लगे सी ते शेवम ज्वेलर जिला दिल्ली ने तैयार कीती सी ओ इहनूं दित्ती गई कि ए तुहाडे सत्कार वजों है। उस तों अलावा एक होर घड़ी जिहदे विच अंदर कंपनी तों लगे हुए हीरे आउंदे ने ओह वी इहनूं दित्ती गई। इस तो अलावा हफ्ते दे विच एक बारी महीने विच 4-5 वारी मेरे कोल आउंदे सी ते जितन भी आउंदे सी सेवा दे नां दे उत्ते इह हमेशा ही कदी लख कदी 2 लख ते कदी 3 लख रुपया लैके जांदे सी। जिहड़ी हुण तक दी मेरी डायरी दे उपर गिणती है वह 1,24,00,000 रुपया बनती है जिहड़े सेवा दे नां ते इहनां ने मेरे कोल खड़े ने, लेकिन उन्हां दी पटना साहिब ते किते भी एंट्री नहीं हैगी, पटना साहिब विच उहदी कोई रसीद नहीं कट्टी गई, वह सारे ही पैसे इन्हां दी पॉकेट दे विच गए। और इह बंदा इन्नियां हेरा फेरियां कर रहा साढ़े नाल ते की गुरु पातशाह दे नाल ही कुछ कर रहा हैगा, ते जदों गल दा खुलासा होया भी इह चीज़ां कट निकलियां ने मैनूं मैसेज मिलिया ते मैं कहा जी ठीक है मैं 6 तरीक नूं आ रहा पटना साहिब, सारे बिल सारियां चीज़ां मेरे कोल ने, मैं सारा कुछ ही खोल के अगे रख देंगा। इस नूं डर पै गया कि ये पहुँच गया तो सारा कुछ खलारा खुल जाना है। इसने 4 तरीक नूं मैं उत्थे पहुँच गया सी, 4 तरीक नूं एयरपोर्ट ते गड्डियां भेजियां कि समय नूं उठा के किस तरह लै आओ, पर मैं इन्हां दी गड्डी 'च नहीं बैठिया, एक होर गड्डी लै के पहुँच गया। फिर इन्हां ने कीती कोशिश कि समरे नूं बोलण तों किस तरह रोकिया जाए। 4 तरीक नूं इसने एक FIR दर्ज कराई भी सोना दरबार साहब आया सी जी वह घट निकलिया। दुनिया दे विच दुनिया दे इतिहास दे विच इह पहली FIR होएगी भी किसी श्रद्धालु ने किते कोई गुरु घर को चढ़ाया होवे जी ये घट निकलिया वा ते परचा दर्ज कर दे। जिन्नी किसी की हैसियत है उन्हें चढ़ा दिता, किसी ने 5 रुपए चढ़ाए, किसी ने 10 रुपए चढ़ाए, तो यह उस चीज़ को लैके जाए कहते असी रसीदा कट्टिया जी सारा कुछ किया है जां डॉक्टर ने कोई धोखा किया साडे नाल, रसीदा आप अजे तक नहीं दित्तियां हैगियां,
फिर जिहड़ी सब तो वड्डी श्री साहब की गल है वह आप लिख रहा है विधि 2:1-22 जो इन्हें लिखा है कि डॉक्टर गुरविंदर सिंह समरा जी श्री गुरु तेग बहादुर अस्पताल श्री करतारपुर साहब वालियां ते श्री गुरु गोबिंद सिंह जी महाराज ने अथाह मेहर भरिया हाथ रख के तख्त श्री हरिमंदर जी पटना साहब लई बेशकीमती हीरे जड़िया सोने की कलगी एक बेशवे कमीती 1300 हीरे जड़त 5 फुट सोने का हार जिस विच बेशकीमती हीरे रतन लगाए गए हैं ਅਤੇ 1.25 ਸੇਰ ਸੋਨੇ ਦੀ ਸ੍ਰੀ ਸਾਹਿਬ ਕਿਰਪਾਨ ਬੇਸ਼ਕੀਮਤੀ ਸੁੱਖ ਆਸਨ ਲਈ ਪਲੰਘ ਭੇਟਾ ਕੀਤਾ ਹੈ। ਬੜਾ ਕਲੀਅਰ ਲਿਖਿਆ ਕਿ 1.25 ਸੇਰ ਸੋਨੇ ਦੀ ਕਿਰਪਾਨ ਭੇਟ ਕੀਤੀ ਗਈ ਹੈ ਅਤੇ ਗੁਰਵਿੰਦਰ ਸਿੰਘ ਸਮਰਾ ਜੀ ਨੂੰ ਅਨੰਦ ਸੇਵਕ ਸਨਮਾਨ ਦੇ ਨਾਲ ਨਵਾਜਿਆ ਜਾਂਦਾ ਹੈ। ਗੁਰੂ ਸਾਹਿਬ ਮਿਹਰ ਕਰਕੇ ਆਪਣੇ ਅਨੰਦ ਸੇਵਕ ਨੂੰ ਸੇਵਾ ਦਾ ਮਾਣ ਬਖਸ਼ੀ ਰੱਖਣ ਅਤੇ ਹੋਰ ਸੇਵਾਵਾਂ ਕਰਨ ਦਾ ਮਨ ਬਖਸ਼ੇ। ਇਸ ਤੋਂ ਵੱਡਾ ਇਸਦਾ ਕੀ ਪ੍ਰੂਫ ਹੋ ਸਕਦਾ ਕਿ ਜਿਹੜੀ 1.25 ਸੇਰ ਦੀ ਨੇਕੇ ਦੇ ਰਿਹਾ ਉਹ ਅੱਜ ਜਿਹੜੀ ਕੀ ਹੈ ਕਿ 5 ਜਾਂ 7 ਗ੍ਰਾਮ ਦੀ ਸ੍ਰੀ ਸਾਹਿਬ ਰਹਿ ਰਹੀ ਹੈ ਉਸ ਤੋਂ ਨਿਕਲਿਆ ਹੈ। ਇਹ ਸ੍ਰੀ ਸਾਹਿਬ ਬਚੇ ਗਈ ਹੈ, ਇਹ ਬਣਾਉਣ ਵੇਲੇ ਨੇ ਹੇਰਾਫੇਰੀ ਕੀਤੀ ਹੈ ਜਾਂ ਬਾਅਦ ਵਿੱਚ ਹੇਰਾਫੇਰੀ ਕੀਤੀ ਹੈ, ਇਹ ਸਿੰਘ ਸਾਹਿਬ ਨੇ ਕਿੱਥੇ ਹੇਰਾ ਫੇਰਾ ਕੀਤੀ ਹੈ ਤਾਂ ਸਿੰਘ ਸਾਹਿਬ ਦੱਸੇ। ਇਹ ਕੌਮ ਨੂੰ ਜਵਾਬ ਦੇਵੇ ਕਿ ਜਿਹੜੀ 1.25 ਸੇਰ ਦੀ ਸ੍ਰੀ ਸਾਹਿਬ ਦਾ ਤੁਸੀਂ ਲਿਖ ਕੇ ਦਿੱਤਾ ਹੈ, ਬਕਾਇਦਾ ਬੋਲਿਆ ਲਾਈਵ ਕੀਤਾ ਹੈ, ਉਹ 1.25 ਸੇਰ ਦੀ ਸ੍ਰੀ ਸਾਹਿਬ ਕਿੱਥੇ ਉਹ ਦੱਸੋ ਸਾਨੂੰ। ਔਰ 1.25 ਸੇਰ ਦੀ ਸ੍ਰੀ ਸਾਹਿਬ ਉੱਥੇ ਨਹੀਂ ਹੈਗੀ, ਉੱਥੋਂ 1.25 ਸੇਰ ਦੀ ਸ੍ਰੀ ਸਾਹਿਬ ਨੇ ਜਿਹੜੀ ਉੱਥੇ ਇੱਕ ਸ੍ਰੀ ਸਾਹਿਬ ਪਈ ਹੈ ਉਹ ਕੀਮਤ ਉਸ ਦੇ ਉੱਤੇ 12-13 ਗ੍ਰਾਮ ਜੋ ਹੈ ਉਹ ਸੋਨਾ ਲੱਗਿਆ ਹੋਇਆ ਹੈਗਾ, 10-12 ਗ੍ਰਾਮ ਸੋਨਾ ਲੱਗਿਆ ਪਿਆ ਹੈਗਾ। ਜੇਕਰ ਪੀੜਾ ਸਾਹਿਬ ਦੀ ਗੱਲ ਕਰੀਏ ਉੱਤੇ 50-60 ਗ੍ਰਾਮ ਸੋਨਾ ਲੱਗਿਆ ਪਿਆ ਹੈਗਾ। ਔਰ ਹਰ ਗੁਰਦੁਆਰਾ ਸਾਹਿਬ ਦਾ ਅਸੂਲ ਹੈ ਕਿ ਜਦੋਂ ਵੀ ਅਸੀਂ ਜਾਂਦੇ ਹਾਂ ਕੋਈ ਵੀ ਵਸਤੂ ਲੈ ਕੇ ਉਸ ਵਸਤੂ ਦੀ ਪੜਤਾਲ ਕਰਦੇ ਨੇ, ਪੜਤਾਲ ਕਰਨ ਤੋਂ ਬਾਅਦ ਉਹਦੀ ਰਸੀਦ ਕੱਟੀ ਜਾਂਦੀ ਹੈ, ਰਸੀਦ ਕੱਟਣ ਤੋਂ ਬਾਅਦ ਫਿਰ ਅੰਦਰ ਜਾਂਦੀਆਂ ਨੇ। ਮੈਂ ਰਸੀਦਾਂ ਦਿਖਾ ਰਿਹਾ ਤੁਹਾਨੂੰ ਹਜ਼ੂਰ ਸਾਹਿਬ ਦੀਆਂ ਵੀ ਇਸ ਤਰ੍ਹਾਂ ਇਕੱਲੀ ਇਕੱਲੀ ਚੀਜ਼ ਦੀ ਉਹ ਰਸੀਦ ਕੱਟਦੇ ਨੇ, ਹਰ ਚੀਜ਼ ਦੀ ਪੜਤਾਲ ਹੁੰਦੀ ਹੈ, ਰਸੀਦ ਕੱਟੀ ਜਾਂਦੀ ਹੈ। ਇਹਨਾਂ ਦੇ ਉੱਥੇ 1,00,000 ਰੁਪਈਆ ਦਾ ਸਮਾਨ ਗਿਆ, ਕਲਗੀ ਗਈ ਹੈ, ਪਾਤਸ਼ਾਹ ਦਾ ਸ਼ਾਹੀ ਹਾਰ ਗਿਆ, ਸੁੱਖ ਆਸਣ ਗਿਆ, ਪਰ ਇਹਨਾਂ ਨੇ ਕੋਈ ਅਜੇ ਤੱਕ ਰਸੀਦ ਨਹੀਂ ਕੱਟ ਕੇ ਦਿੱਤੀ। ਜੇ ਰਸੀਦ ਕੱਟ ਕੇ ਨਹੀਂ ਦਿੱਤੀ ਤਾਂ ਉਸਦਾ ਵਾਰਸ ਕੌਣ ਹੈ, ਉਸਦਾ ਜ਼ਿੰਮੇਵਾਰ ਕੌਣ ਹੈ? ਜਿਹੜਾ ਮਰਜ਼ੀ ਚੱਕੇਗਾ ਲੈ ਕੇ ਉਹ ਚਗਾਂ ਜਾਏਗਾ, ਉਹਦਾ ਜੋ ਮਰਜ਼ੀ ਕਰ ਲਵੇ, ਭਾਵੇਂ ਨਾਲ ਇੰਨਾ ਸੋਨਾ ਲਾ ਲਏ, ਭਾਵੇਂ ਜੋ ਮਰਜ਼ੀ ਕਰ ਲਏ, ਜਾਂ ਰਸੀਦ ਹੀ ਨਹੀਂ ਕੱਟਣੀ। ਜਦੋਂ ਰਸੀਦ ਕੱਟਣੀ ਨਹੀਂ ਤਾਂ ਕਿਸ ਹਿਸਾਬ ਕਿਤਾਬ ਦੇ ਵਿੱਚ ਉਹ ਜਾਏਗੀ? ਅੱਜ ਜਥੇਦਾਰ ਇਹ ਨੇ, ਕੱਲ੍ਹ ਨੂੰ ਕੋਈ ਹੋਰ ਹੋਏਗਾ, ਅੱਜ ਜਨਰਲ ਸੈਕਟਰੀ ਇਹ ਨੇ, ਕੱਲ੍ਹ ਨੂੰ ਕੋਈ ਹੋਰ ਹੋਏਗਾ, ਅਤੇ ਕਿਵੇਂ ਚਾਰਜ ਦੇਣਗੇ ਕਿ ਸਾਡੇ ਕੋਲ ਇਹ ਚੀਜ਼ ਆਈ ਸੀ ਜੋ ਪਾਤਸ਼ਾਹ ਦੇ ਸ਼ਿੰਗਾਰੀ ਜਾਂਦੀ ਹੈ? ਪਹਿਲੇ ਦਿਨ ਤੋਂ ਹੀ ਇਹਨਾਂ ਦਾ ਹੇਰਾ ਫੇਰੀ ਦਾ ਮਨ ਸੀ, ਇਸੇ ਕਰਕੇ ਇਹਨਾਂ ਨੇ ਕੋਈ ਰਸੀਦ ਨਹੀਂ ਕੱਟੀ, ਔਰ ਕੋਈ ਰਸੀਦ ਕੱਟ ਕੇ ਨਹੀਂ ਦਿੱਤੀ। ਜਦਕਿ ਹਰ ਗੁਰਦੁਆਰੇ ਦਾ ਅਸੂਲ ਹੈ ਕਿ ਚਾਹੇ ਸੋਨੇ ਦੀ 5 ਗ੍ਰਾਮ ਦੀ ਵੀ ਚੀਜ਼ ਦਿੱਤੀ ਜਾਂਦੀ ਹੈ, ਉਹਦਾ ਵੇਟ ਕੀਤਾ ਜਾਂਦਾ ਹੈ, ਉਹਨੂੰ ਚੈੱਕ ਕਰਾਇਆ ਜਾਂਦਾ ਹੈ, ਫਿਰ ਉਸ ਤੋਂ ਬਾਅਦ ਉਸਨੂੰ ਰਸੀਦ ਦਿੱਤੀ ਜਾਂਦੀ ਹੈ। ਪਰ ਇਹਨਾਂ ਨੇ ਅੱਜ ਤੱਕ 2 ਸਾਲ ਹੋ ਗਏ ਕੋਈ ਰਸੀਦ ਤੱਕ ਨਹੀਂ ਦਿੱਤੀ। ਜਿੱਦਣ ਹੁਣ ਫੜਿਆ ਗਿਆ ਗੌਰ, ਇਸ ਨੂੰ ਪਤਾ ਲੱਗਾ ਕਿ ਮੇਰਾ ਸਾਰਾ ਖੁਲਾਸਾ ਹੋਣ ਲੱਗਾ ਹੈ, ਅਤੇ ਇਸੇ ਗੌਰ ਨੇ ਫਟਾਫਟ ਰਾਤੋ ਰਾਤ ਪਰਚਾ ਦਰਜ ਕਰਾ ਤਾ ਕਿ ਸਮਰਾ ਕਿਸੇ ਤਰ੍ਹਾਂ ਤਖ਼ਤ ਸਾਹਿਬ 'ਤੇ ਨਾ ਪਹੁੰਚ ਸਕੇ। ਜੇ ਤਖ਼ਤ ਸਾਹਿਬ 'ਤੇ ਪਹੁੰਚ ਗਿਆ ਤਾਂ ਸਾਰੀ ਦੁਨੀਆ ਦੇ ਵਿੱਚ ਪਤਾ ਲੱਗ ਜਾਣਾ ਹੈ, ਪਰ ਕਿੰਨੀ ਕੁ ਦੇਰ ਮੈਨੂੰ ਰੋਕ ਲਏਗਾ? ਉਹ ਉੱਥੇ ਪ੍ਰੈਸ ਕਾਨਫਰੰਸ ਨਹੀਂ ਹੋਈ, ਉੱਥੇ ਦੁਨੀਆ ਸਾਹਮਣੇ ਨਹੀਂ ਆਇਆ, ਤਾਂ ਮੈਂ ਆਪ ਜੀ ਵੀਰਾਂ ਅੱਗੇ ਆਣ ਕੇ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ, ਦੁਨੀਆ ਕੋਲ ਕਿੰਨਾ ਕੁ ਚਿਰ ਰੁਕਦਾ ਫਿਰੇਗਾ? ਜੋ ਇਹਦੀਆਂ ਹਰਕਤਾਂ ਨੇ ਉਹ ਮੈਂ ਬਿਆਨ ਨਹੀਂ ਕਰਨੀਆਂ ਚਾਹੁੰਦਾ, ਔਰ ਜੋ ਕੁਛ ਮੇਰੇ ਕੋਲ ਰਿਕਾਰਡ ਹੈ ਜੇਕਰ ਮੈਂ ਦਿਖਾ ਦੇਵਾਂ ਜਾਂ ਤੁਸੀਂ ਦੇਖ ਲਓ ਤਾਂ ਪੈਰਾਂ ਥੱਲੋਂ ਮਿੱਟੀ ਨਿਕਲ ਜਾਂਦੀ ਹੈ ਕਿ ਇੱਕ ਤਖ਼ਤ ਸਾਹਿਬ ਦਾ ਜਥੇਦਾਰ ਇਹੋ ਜਿਹੀਆਂ ਹਰਕਤਾਂ ਵੀ ਕਰ ਸਕਦਾ ਹੈ? ਹੁਣ ਮੇਰੀ ਬੇਨਤੀ ਸਿੱਖ ਕੌਮ ਨੂੰ ਹੈ ਵੀ ਜੋ ਵੀ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਦਾ ਸਿੱਖ ਅਖਵਾਉਂਦਾ ਹੈ ਉਹ ਇਸਦਾ ਤੁਰੰਤ ਬਾਈਕਾਟ ਕਰੇ, ਇਸ ਨੂੰ ਮੂੰਹ ਨਾ ਲਾਵੇ, ਔਰ 10 ਰੁਪਈਏ ਵੀ ਇਸ ਨੂੰ ਨਾ ਦਿੱਤੇ ਜਾਣ। ਜੇਕਰ ਕਾਲ ਤਖ਼ਤ ਜੇ ਤਖ਼ਤ ਸ੍ਰੀ ਪਟਨਾ ਸਾਹਿਬ
ਅਸੀਂ ਕੋ 100 ਜਾਂ 200 ਰੁਪਇਆ ਦਿੰਨੇ ਆ ਤੇ ਉਹਦੇ ਬਦਲੇ ਵਿੱਚ ਸਾਨੂੰ ਇਨਾਮ ਮਿਲਦਾ ਹੈ ਕਿ ਤੁਹਾਡੇ ਤੇ ਪਰਚਾ ਦਰਜ ਹੋਣਾ ਹੈ ਤੇ ਫਿਰ ਇਹੋ ਜਿਹੇ ਥਾਂ ਤੇ ਪੈਸੇ ਦੇਣ ਦਾ ਕੀ ਫਾਇਦਾ ਹੈਗਾ। ਦੂਸਰਾ, ਅਸੀਂ 2 ਦਿਨਾਂ ਤੱਕ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਕੋਲ ਜਾ ਰਹੇ ਹਾਂ ਕਿ ਇਹਨਾਂ ਨੇ ਇਹ ਗੜਬੜ ਕੀਤੀ ਹੈ ਤੇ ਇਹਨਾਂ ਨੂੰ ਉੱਥੋਂ ਜਥੇਦਾਰੀ ਤੋਂ ਬਰਖਾਸਤ ਕੀਤਾ ਜਾਵੇ। ਉਸ ਤੋਂ ਬਾਅਦ ਬਰਖਾਸਤ ਨਹੀਂ ਕੀਤਾ ਜਾਂਦਾ, ਨਹੀਂ ਕਾਰਵਾਈ ਕੀਤੀ ਜਾਂਦੀ ਤੇ 30 ਤਰੀਕ ਤੋਂ 1000 ਤੋਂ ਵੱਧ ਪੰਜਾਬ ਦੇ ਜੋ ਸਿੱਖ ਨੇ ਇੱਥੋਂ ਜਾਣਗੇ ਔਰ ਤਖ਼ਤ ਹਰਿਮੰਦਰ ਜੀ ਪਟਨਾ ਸਾਹਿਬ ਦੇ ਅੰਦਰ ਪੱਕੇ ਤੌਰ ਤੇ ਧਰਨਾ ਲਾ ਕੇ ਬੈਠਾਂਗੇ। ਇਸ ਨੂੰ ਕਥਾ ਨਹੀਂ ਕਰਨ ਦਿਆ ਕਰਾਂਗੇ ਜਿੰਨਾ ਚਿਰ ਤੱਕ ਇਹ ਤਖ਼ਤ ਤੋਂ ਆਪਣੀ ਜਥੇਦਾਰੀ ਦਾ ਅਸਤੀਫਾ ਨਹੀਂ ਦਿੰਦਾ। ਉਹ ਮੋਰਚਾ ਸਾਡਾ ਮਹੀਨਾ ਚੱਲੇ, 2 ਮਹੀਨੇ ਚੱਲੇ, ਚਾਹੇ 2 ਸਾਲ ਚੱਲੇ, ਉਹ ਮੋਰਚਾ ਗੁਰਦੁਆਰਾ ਸਾਹਿਬ ਦੇ ਅੰਦਰ ਲੱਗੇਗਾ ਔਰ ਮੋਰਚੇ ਦਰਮਿਆਨ ਅਸੀਂ ਇਹਨੂੰ ਤਖ਼ਤ ਦੇ ਉੱਪਰ ਕਥਾ ਨਹੀਂ ਕਰਨ ਦਿਆਂਗੇ। ਔਰ ਇੰਨਾ ਕੁਛ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾ ਚੁੱਕਿਆ। ਜਿਹੜੇ ਜਿਹੜੇ ਵੀ ਸਬੂਤ, ਜਿਹੜੀਆਂ ਜਿਹੜੀਆਂ ਫੋਟੋਆਂ, ਰਿਕਾਰਡਿੰਗਾਂ ਚਾਹੀਦੀਆਂ ਨੇ ਉਹ ਸਾਰੀਆਂ ਹੀ ਰਿਕਾਰਡਿੰਗਾਂ ਮੈਂ ਆਪ ਜੀ ਨੂੰ ਸੈਂਡ ਕਰ ਦਿੰਦਾ। ਕੋਈ ਇੱਕ ਨੰਬਰ ਦਿਓ ਉੱਥੇ ਕਰ ਦਿੰਦਾ, ਆਪ ਸੇ ਜਿਸ ਤਰ੍ਹਾਂ ਵੀ ਆ ਉਹ ਸਾਰੀਆਂ ਕਰ ਲੈਣੀਆਂ। ਕਿ ਗਲਤੀ ਕੋਈ ਬੋਲਦੇ ਆ ਗਲਤੀ ਹੋ ਗਈ ਹੋਵੇ ਤੇ ਸੱਜਣੋ ਭਾਈ ਉਹ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਰਣਜੀਤ ਸਿੰਘ ਗੌਰ, ਔਰ ਇਹਨੂੰ ਇਹ ਕਿੰਨੇ ਦਿੱਤਾ ਹੈ, ਕਹਿੰਦਾ ਮੇਰਾ ਨਾਂ ਗੌਰੇ ਮਸਕੀਨ ਹੈ ਨਵੀਆਂ ਦੀਆਂ। ਮੈਂ ਚਲੋ 2 ਗੱਲਾਂ ਹੁਣ ਮਨ 'ਚ ਆ ਗਈਆਂ ਸੁਣਾਉਂਦੇ ਹਾਂ। ਕਹਿੰਦਾ ਮੈਂ ਬੈਠਾ ਸੀ, ਮਸਕੀਨ ਸਾਹਿਬ ਸਾਹਮਣੇ ਬੈਠੇ ਸੀ ਤੇ ਮਸਕੀਨ ਜੀ ਦੇ ਮੱਥੇ ਤੋਂ ਇੱਕ ਜੋਤ ਨਿਕਲੀ, ਉਹ ਜੋਤ ਮੇਰੇ ਮੱਥੇ ਤੇ ਟਕਰਾਈ ਹੈ, ਬਸ ਮੈਨੂੰ ਤਾਂ ਫਿਰ ਸੁੱਧ ਬੋਧੀ ਭੁੱਲ। ਫਿਰ ਇੱਕ ਦਿਨ ਮੇਰੇ ਕੋਲ ਹਜ਼ੂਰ ਸਾਹਿਬ ਬੈਠਾ ਨਹੀਂ ਕਰ ਜਾਣਾ, ਕਹਿੰਦਾ ਕਿ ਦੇਖੋ ਮੈਂ ਜਦ ਅੰਮ੍ਰਿਤਸਰ ਗਿਆ ਤੇ ਅੰਮ੍ਰਿਤਸਰ ਮੈਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਿਲੇ, ਉਹਨਾਂ ਗਲ 'ਚ ਲਿਆ, ਬੜਾ ਪਿਆਰ ਕੀਤਾ। ਜਦ ਥੋੜ੍ਹਾ ਅੱਗੇ ਗਿਆ ਤੇ ਮਸਕੀਨ ਜੀ ਖੜੇ ਸੀ, ਮਸਕੀਨ ਜੀ ਨੇ ਮੈਨੂੰ ਕਿਹਾ ਕਿ ਆ ਗਿਆ ਲੇਟ ਥੀਪੀ। ਮੈਂ ਕਿਹਾ ਨਹੀਂ ਜੀ, ਦੇਖੋ ਅਜੇ ਤੇ ਪ੍ਰੋਗਰਾਮ ਦੇ ਵਿੱਚ ਸਮਾਂ ਪਿਆ ਹੈ। ਤੇ ਮਸਕੀਨ ਜੀ ਅੱਗੇ ਉਹ ਕਹਿੰਦੇ ਸਾਨੂੰ ਤਾਂ 2 ਦਿਨ ਆਇਆਂ ਨੂੰ ਹੋ ਗਏ ਆ। ਮੈਨੂੰ ਕਿਹਾ ਵੀ ਕੀ ਗੱਲ, ਇਹਦਾ ਮਤਲਬ ਮਸਕੀਨ ਜੀ ਅਜੇ ਮੁਕਤ ਨਹੀਂ ਹੋਏ, ਉਹਨਾਂ ਦੀ ਰੂਹ ਭੜਕੜੀ ਹੈ ਅਜੇ। ਤੇ ਜੇਕਰ ਕਿਸੇ ਰੂਹ ਭੜਕੜੀ ਨੇ ਬੋਲਣਾ ਹੋਵੇ ਇਹ ਤਾਂ ਕੋਈ ਤਨ ਤੇ ਹੈ ਹੀ ਨਹੀਂ। ਮਸਕੀਨ ਜੀ ਆਪ ਕਹਿੰਦੇ ਨੇ ਉਹਨੂੰ ਕਿਸੇ ਦੂਸਰੇ ਦੀ ਲੋੜ ਪੈਂਦੀ ਹੈ ਤੇ ਤੂੰ ਕਹਿੰਦਾ ਮਸਕੀਨ ਜੀ ਮੇਰੇ ਨਾਲ ਗੱਲਾਂ ਕਰਦੇ ਪਏ ਸੀ। ਔਰ ਫਿਰ ਨਾ ਨਾ ਏਦਾਂ ਨਹੀਂ, ਏਦਾਂ ਹੁੰਦਾ, ਖੇਡ ਏਦਾਂ ਹੁੰਦੀ ਹੈ, ਕਰ ਕਰਾ ਕੇ ਤੁਰ ਗਿਆ। ਉਸ ਦਿਨ ਮੈਨੂੰ ਇਹਦੀ ਅਸਲੀਅਤ ਦਾ ਪਤਾ ਲੱਗਾ ਕਿ ਇਹ ਬੰਦਾ 1 ਨੰਬਰ ਦਾ ਝੂਠਾ ਹੈ। ਦੁਨੀਆਂ ਨੂੰ ਜਿਨ੍ਹਾਂ ਨੂੰ ਕੋਈ ਅਨੁਭਵ ਨਹੀਂ, ਪਰਮਾਤਮਾ ਨੇ ਬਖਸ਼ਿਸ਼ ਨਹੀਂ ਕੀਤੀ, ਉਹ ਇਹਦੀਆਂ ਗੱਲਾਂ ਨੂੰ ਨਹੀਂ ਸਮਝਦੇ। ਅਮਰੀਕਾ ਕੈਨੇਡਾ ਗਿਆ ਤੇ 10-10 ਰੁਪਈਏ ਦੇ ਨੋਟਾਂ ਤੇ ਸਾਈਨ ਕਰਕੇ ਕਹਿੰਦਾ ਇਹ ਬਖਸ਼ਿਸ਼ਾਂ ਨੇ, ਤੁਹਾਡੇ ਘਰ ਦੇ ਵਿੱਚ ਰੱਖੋ, ਬਹੁਤ ਪੈਸਾ ਹੈਗਾ, ਬਦਲੇ ਵਿੱਚ $100 ਮਿਲ ਗਈ ਹੈ। ਲੇਕਿਨ 70 ਲੱਖ ਰੁਪਇਆ ਸ੍ਰੀ ਸਾਹਿਬ ਵਾਲਾ ਮੇਰੇ ਕੋਲ ਲੈ ਚੁੱਕਾ ਹੋਇਆ। ਤੁਸੀਂ ਦੇਖੋ ਤੁਹਾਡੇ ਤੇ ਐਫਆਈਆਰ ਦਰਜ ਕਰਾਤੀ, ਤੁਹਾਡੇ ਵੱਲੋਂ ਕੋਈ ਮਾਮਲਾ, ਕੋਈ ਸ਼ਿਕਾਇਤ ਕੀਤੀ ਗਈ ਵੀ ਇਹ ਸਾਰਾ ਜਿਹੜਾ ਮੈਂ ਭੇਟਾ ਦਿੱਤਾ ਸੀ ਸ੍ਰੀ ਪਟਨਾ ਸਾਹਿਬ? ਇਹ ਮਸਲਾ ਖੁੱਲੇ ਹੀ ਹੋਣੇ ਆ, ਮਸਲਾ ਖੁੱਲਦਿਆਂ ਸਾਰ ਹੀ ਮੈਨੂੰ ਬੁਲਾਇਆ ਗਿਆ ਵੀ ਆਓ ਆਣ ਕੇ ਦੱਸੋ। ਇਹਨੂੰ ਭਾਜਣਾ ਪੈ ਗਈਆਂ ਵੀ ਜੇ ਮੈਂ ਉੱਥੇ ਜਿਹੜਾ ਹੈਗਾ ਬਈ ਇਹ ਪਹੁੰਚ ਗਿਆ ਤੇ ਮੇਰਾ ਸਾਰਾ ਖੁਲਾਸਾ ਹੁੰਦਾ, ਇਹਨੂੰ ਤਖ਼ਤ ਸਾਹਿਬ ਤੇ ਪਹੁੰਚਣ ਨਾ ਦਿੱਤਾ ਜਾਵੇ। ਦਖ਼ਲ ਸਾਹਿਬ ਤੇ ਪਹੁੰਚਣ ਤੋਂ ਰੋਕਣ ਵਾਸਤੇ ਦਿੰਦੇ ਆ ਫਿਰ ਦਰਜ ਕਰਾਈਏ। ਕਮੇਟੀ ਵੀ ਬਿਠਾ ਦਿੱਤੀ ਗਈ ਹੈ ਸ਼ਾਇਦ, ਹਾਂ ਜਾਂਚ ਕਮੇਟੀ ਬਿਠਾਈ ਸੀ, ਕਮੇਟੀ ਨੇ ਤੇ ਸਾਰਾ ਕੁਛ ਕਲੀਅਰ ਕੀਤਾ ਹੈ ਤੇ ਕਮੇਟੀ ਦੇ ਜਾਂਚ ਕਲੀਅਰ ਕਰਨ ਤੋਂ ਬਾਅਦ ਹੀ ਤੇ ਮੈਨੂੰ ਬੁਲਾਇਆ। ਮੈਂ ਕਿਹਾ ਜੀ ਮੈਂ ਉਹਨਾਂ ਦੱਸਦਾ ਇਹਦੇ ਕੀ ਭੇਦ ਨੇ, ਇਹਨੂੰ ਸੀ ਵੀ ਜੇਕਰ ਇਹ ਪਹੁੰਚ ਗਿਆ ਇਹਨੇ ਸਾਰਾ ਕੁਝ ਦੱਸ ਦੇਣਾ ਤੇ ਮੇਰਾ ਇੱਥੇ ਭਾਂਡਾ ਖੁੱਲ ਜਾਣਾ ਹੈਗਾ ਵਾ, ਇਹਨੂੰ ਕਿਸ ਤਰ੍ਹਾਂ ਰੋਕਿਆ ਜਾ। ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਨੇ ਉੱਥੇ ਜਥੇਦਾਰ ਸਾਹਿਬ? ਜਥੇਦਾਰ ਸਾਹਿਬ ਮੈਨੂੰ ਡੇਟ ਤਾਂ ਯਾਦ ਨਹੀਂ, ਮੇਰੇ ਖਿਆਲ 2-2.5 ਸਾਲ ਹੋ ਹੀ ਗਏ ਹੋਣਗੇ ਨਵਾਉਂਦਿਆਂ ਨੂੰ ਇਹਨਾਂ। ਠੀਕ ਹੈ, ਔਰ ਮੈਂ ਤੁਹਾਨੂੰ ਜਿੰਨੀਆਂ ਇਹਦੀਆਂ ਨੇ ਕਰਨੀਆਂ ਥਾਣਾ ਸਿਟੀ ਥਾਣਾ ਚੌਂਕ ਥਾਣਾ ਸਿਟੀ ਹੈ ਜੀ ਉੱਥੇ।
ਨਾਲ ਹੀ ਜਿਹੜਾ ਥਾਣਾ ਸਿਟੀ ਹੈ ਥਾਣਾ ਸਿਟੀ ਹਾਂ ਜੋ ਵੀ ਹੈਗਾ ਥਾਣਾ ਸਿਟੀ ਚੌਂਕ ਦਰਸ਼ਕ ਤੁਹਾਡੇ ਵੱਲੋਂ ਕੋਈ ਕੰਪਲੇਂਟ ਬਣਾਈ ਗਈ ਇਹਨਾਂ ਦੇ ਖਿਲਾਫ ਮੈਂ ਤਾਂ ਜੇ ਅੱਜ ਜੇ ਰਸਤੇ ਨੂੰ ਪ੍ਰੈਸ ਤੋਂ ਪਤਾ ਲੱਗਾ ਹੈ ਤੇ ਹੁਣ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਹੈਗਾ ਜੀ ਪਰ ਕੋਈ ਫਾਰਮਲ ਕੰਪਲੇਂਟ ਤਾਂ ਤੁਹਾਡੇ ਕੋਲੋਂ ਬਣਾਣੀ ਚਾਹੀਦੀ ਨਾ ਪ੍ਰੈਸ ਨੂੰ ਵੀ ਤੁਸੀਂ ਦਿਓਗੇ ਨਾ ਵੀ ਇਹ ਕੰਪਲੇਂਟ ਦੇ ਰਿਹਾ ਮਾਂ ਕੰਪਲੇਂਟ ਦੇ ਰਿਹਾ ਮਾਂ ਇਹੋ ਹੀ ਕੰਪਲੇਂਟ ਜਿਹੜੀ ਹੈਗੀ ਆ ਜਥੇਦਾਰ ਸਾਹਿਬ ਕੋਲ ਜਾਣੀ ਹੈ ਪਰਸੋਂ ਨੂੰ ਔਰ ਅਸੀਂ ਚਾਹੁੰਦੇ ਹਾਂ ਕਿ ਗੁਰੂ ਘਰ ਕੋਈ ਲੜਾਈ ਦਾ ਅਖੜਾ ਨਾ ਬਣੇ ਧਾਰਮਿਕ ਤੌਰ ਤੇ ਜਥੇਦਾਰੀ ਤੋਂ ਲਾਉਣਾ ਸਾਡਾ ਮੇਨ ਮੁੱਦਾ ਇਹਨੂੰ ਜਥੇਦਾਰੀ ਤੇ ਨਹੀਂ ਲੈਣ ਦੇ जो थोड़ी ज्ञानी हरप्रीत सिंह जी गल नहीं मानते या सुनते नहीं तो तुम अन्न इतने समय लिए धरना दोगे पटना साहब धरना देंगे जी और जे नहीं हरप्रीत सिंह जी मानते नहीं एक्शन ने तो सारे सबूत कोल ने सामने पे ने इन्हों के बोल ने आप सारा कुछ बोल रहे हैं मैं तुम हमने सारी कोई एक प्लीज नंबर दे दौ कि मैं सारिया ऑडियो वीडियो सेंड कर प्रेस क्लब का ग्रुप ले लो बावजूद भी नहीं करते फिर उस तो बाद हाली सिख कौम कोई नहीं है जिन्हां निहंग सिंह जथेबंदियां ने बुढ़ा दल तो आए ने ठीक है ये सारे कथावाचक ने श्री हरिमंदर साहब तो जसविंदर सिंह जी बाकी सारे सिंह नाल आए ने और जथेबंदियां ने फैसला लिता है कि असीं ठिकाणियां ठिकाणियां विच नहीं धक्के खाने नहीं जाना धार्मिक मसला है की देखिया धार्मिक मसला ये है कि असीं इहनूं जथेदार नहीं बंडिया ये जे मामला सामने आ ज्यादा नहीं तां बंड आप एक्शन लेना चाहिदा सी बहुत वड्डी गल है हां जथेदार नूं आप एक्शन लेना चाहिदा जद कि प्रधान साहिब ने जिहड़ा हैगा वा ਉਹ ਆਪ ਕਮੇਟੀ ਬਣਾਈ ਉਹ ਵੀ ਅਸੀਂ ਅੰਦਰ ਖਾਤੇ ਰੌਲਾ ਪਾਇਆ ਤੇ ਫਿਰ ਪ੍ਰਧਾਨ ਸਾਹਿਬ ਨੇ ਕਮੇਟੀ ਬਣਾ ਕੇ ਜਾਂਚ ਕਰੀ ਪ੍ਰਧਾਨ ਸਾਹਿਬ ਨੂੰ ਤਾਂ ਪਤਾ ਹੀ ਹੈ ਨਹੀਂ ਸੀ ਕਿ ਇਹ ਕੁਛ ਹੋ ਗਿਆ ਠੀਕ ਹੈ ਜੇ ਮੈਂ ਕਿਤੇ ਪ੍ਰਧਾਨ ਸਾਹਿਬ ਜੀ ਤੁਹਾਨੂੰ ਰਿਕਾਰਡਿੰਗ ਥੋੜ੍ਹੀ ਜਿਹੀ ਵੀ ਸੁਣਾ ਦਿਆਂ ਕਿਉਂ ਦੇਖੋ ਜੇ ਮੈਂ ਸੁਣਾ ਦਿੱਤੀ ਤਾਂ ਮੇਰਾ ਵਿਸ਼ਵਾਸ ਮਾਰਿਆ ਜਾਏਗਾ ਤੁਸੀਂ ਸੁਣ ਲੈਣਾ ਕਿ ਪ੍ਰਧਾਨ ਸਾਹਿਬ ਇਹਨੂੰ ਕਿਵੇਂ ਦੀਆਂ ਗਾਲਾਂ ਕੱਢਣ ਡੈਣ ਤੇ ਕੀ ਕੁਛ ਕਰਨ ਡੈਣ ਕਿ ਮੇਰੇ ਤੋਂ ਚੋਰੀਏ ਕੀ ਕੁਛ ਕਰਦੇ